ਨਜ਼ਮ ਅਗਰ ਹੋਵੇ, ਛੋਟੀ ਜਿਹੀ ਨਜ਼ਮ ਹੈ, ਮਿਹਰਬਾਨੀਆਂ ਮੈਂ ਤੁਹਾਡੀ ਵਾਸਤੇ ਗਰਾਉਂਡ ਬਣਾਉਂਦਾ ਪਿਆ ਬਾਈ ਨਾਗ ਤੇ ਕਿ ਕੋਲੂ ਲੱਗਦਿਆਂ ਵੇਖ ਕੇ ਪੁੱਤਰ ਨੂੰ ਅੱਜ ਮਾਂ ਇੱਕ ਸ਼ੋਦੀ ਰੋ ਪਈ ਹੈ। ਮੇਰੀ ਪੂਰੀ ਨਜ਼ਮ ਸੁਣਨੀ ਹੈ ਕਸਰ ਭਾਈ। ਕੋਲੂ ਲੱਗਦਿਆਂ ਵੇਖ ਕੇ ਪੁੱਤਰ ਨੂੰ ਅੱਜ ਮਾਂ ਇੱਕ ਸ਼ੋਦੀ ਰੋ ਪਈ ਹੈ, ਹੱਥ ਜੋੜ ਕੇ ਆਖੇ ਵੇ ਸੋਹਣਾ ਕੁਝ ਆਖੂਆਂ ਕੁਝ ਆਖੀ ਨਹੀਂ। ਪਤਾ ਨਹੀਂ ਕੀ ਸੁਣਦੇ ਪਿਓ ਜੀ ਭਾਈ, ਮੈਂ ਤਾਬੇਦਾਰ ਜੀ। ਕੋਲੂ ਲੱਗਦਿਆਂ ਵੇਖ ਕੇ ਪੁੱਤਰ ਨੂੰ ਅੱਜ ਮਾਂ ਇੱਕ ਸ਼ੋਦੀ ਰੋ ਪਈ ਏ, ਹੱਥ ਜੋੜ ਕੇ ਆਖੇ ਵੇ ਸੋਹਣਾ ਕੁਝ ਆਖੂਆਂ ਕੁਝ ਆਖੀ ਨਹੀਂ। ਆਦਿ ਕੀ ਏ ਆਦਿ ਏ ਅਲੀ ਬਾਈ ਕੇ ਨੌ ਮੈਨੂੰ ਰੋਜ਼ ਮਰੇਂਦੀ ਏ, ਮੇਰਾ ਲੂਣ ਨੂੰ ਪੀੜ ਜਾਣੀਂਦਾ ਏ, ਹੁਣ ਬੁੱਢੀਆਂ ਮੇਰੀਆਂ ਹੱਡੀਆਂ ਹਨ ਹੁਣ ਪਾਸਾ ਵੀ ਪਰਦੀਂਦਾ ਨਹੀਂ। ਨਿਤ ਨਿਤ ਹੁਣ ਉਹਦਿਆਂ ਗੋਡਿਆਂ ਦਾ ਮੇਰੇ ਹਾਂ ਤੂੰ ਬਾਹਰ ਜਲੀਂਦਾ ਨਹੀਂ, ਮੇਰੇ ਵੇਖਣ ਜੋਗਿਆ ਕਿੱਥ ਰਹਿੰਦਾ ਹੈ, ਸਿੱਕ ਮੋਈਆਂ ਰੱਜ ਕੇ ਵੇਖਣ ਨੂੰ ਤੈਨੂੰ ਡਿੱਠਿਆਂ ਸੀਨਾ ਠਰਦਾ ਹੈ, ਮੇਰਾ ਸੀਨਾ ਠਾਰਨ ਆਇਆ ਕਰ ਭਾਵੇਂ ਆਪ ਵੀ ਮਾਰਨ ਆਇਆ ਕਰ। ਮਿਹਰਬਾਨੀ ਸਹੀ, ਮੇਰਾ ਸੀਨਾ ਠਾਰਨ ਆਇਆ ਕਰ, ਮੇਰਾ ਸੀਨਾ ਅਲੀ ਬਾਈ ਮੇਰਾ ਸੀਨਾ ਠਾਰਨ ਆਇਆ ਕਰ ਭਾਵੇਂ ਆਪ ਵੀ ਮਾਰਨ ਆਇਆ ਕਰ। ਕਿ ਭਾਈ ਜਾਨ ਖੁਦਾਰ ਅੰਦਰ ਦਾ ਮਰਨ ਕਬੂਲ ਏ, ਕਿਵੇਂ ਚਾਹੀਂ ਕਸ਼ਕੌਲ ਮਰੇਂਦਾ ਹੈ, ਜੁਸ਼ੀ ਭੁੱਖੇ ਵੀ ਹੋਵਣ ਡੱਬ ਨਹੀਂ ਚੜਦੇ ਕਰ ਬੈਠਾ ਕੌਲ ਮਰੇਂਦਾ ਹੈ। ਅਲੀ ਬਾਈ ਇਹ ਭਮਰ ਤਾਂ ਭਮਰ ਹੋਏ ਪਾਣੀ ਦਾ ਬਣੇ ਜਦਣ ਮਾਹੌਲ ਮਰੇਂਦਾ ਹੈ, ਜੋ ਕਾਗਜ਼ ਦੀਆਂ ਮੋਸਨ ਬੇੜੀਆਂ ਹੈ ਸਾਨੂੰ ਬੁੱਢਣ ਦਾ ਹੌਲ ਮਰੇਂਦਾ ਹੈ। ਮਿਹਰਬਾਨੀ ਸਾਈਂ ਹੁਣ ਤੇਰੀ ਨਜ਼ਰ ਇੱਕ ਸ਼ੇਰ ਭਾਈ ਜਾਨ ਕੇ ਮੈਨੂੰ ਕੋਲ ਬਹਾ ਕੇ ਸਾਂਘਿਆਂ ਦੇ ਹਾਏ ਫਰਜ਼ ਅਦਾਬ ਸਿਖਾਏ ਢੋਲਾ, ਮੈਨੂੰ ਕੋਲ ਬਹਾ ਕੇ ਸਾਂਘਿਆਂ ਦੇ ਹਾਏ ਫਰਜ਼ ਅਦਾਬ ਸਿਖਾਏ ਢੋਲਾ, ਮੈਂ ਤਾਂ ਅੱਜ ਵੀ ਕਾਇਮਾਂ ਕੀਤੀਆਂ ਤੇ ਤੁਸਾਂ ਕਰਕੇ ਕੌਲ ਭੁਲਾਏ ਢੋਲਾ, ਤਕਲੀਫ ਤਾਂ ਇਹ ਤਾਂ ਹੀ ਪਾਰੋਂ ਮੂੰਹ ਹੁਸੜਿਆਂ ਨਿਕਲੀ ਹਾਏ ਢੋਲਾ, ਜੋ ਪਹਿਲੇ ਲਾ ਕੇ ਮੁਸਨ ਦਿਲ ਆਏ ਫਤ ਫਟ ਫਤ ਫਟ ਤੋਂ ਆਪ ਡੁਖਾਏ ਢੋਲਾ। ਮੁੜ ਹੁਸੜ ਕੇ ਮੁਸਨ ਲਿਖੀਆਂ ਹਨ, ਮੁੜ ਹਾਫਿਜ਼ ਬਾਈ ਮੁੜ ਮੁੜ ਹੁਸੜ ਕੇ ਮੁਸਨ ਲਿਖੀਆਂ ਹਨ ਤਾਰੀਰਾਂ ਢੋਲ ਦੇ ਨਾਵੇਂ, ਜੋ ਕੁਝ ਦਹਿਣ ਦੀ ਲਾਸੇ ਰਾਂਦੀਆਂ ਹਨ ਕੁਝ ਧੀਰਾਂ ਢੋਲ ਦੇ ਨਾਵੇਂ। ਇੱਥਾਂ ਹੀ ਇੱਕ ਸ਼ੇਰ ਮੈਂ ਤੁਹਾਨੂੰ ਹੋਰ ਸੁਣਾਵਾਂ ਕਿ ਨਿੱਕੀ ਉਮਰੇ ਰੀਝਾਂ ਲੱਗੀਆਂ, ਰੀਝਾਂ ਤੋਂ ਗੱਲ ਪਏ, ਨਿੱਕੀ ਉਮਰੇ ਰੀਝਾਂ ਲੱਗੀਆਂ ਰੀਝਾਂ ਤੋਂ ਗੱਲ ਪਏ, ਮੇਰੇ ਬੁੱਤ ਨੂੰ ਖਾਧੀ ਵੈਂਦਨ ਰੋਲੇ ਛੱਤਿਆਂ ਬੁੰਦਿਆਂ ਦੇ, ਚੱਸਾਂ ਲੈ ਕੇ ਸੁਣਦੇ ਮੋਸਨ ਤਾਂ ਆਦੇ ਹੋਏ, ਮੈਂ ਤਤੜੀ ਦੇ ਬਹਿਣ ਨੂੰ ਲੋਕੀ ਢੋਲੇ ਛੱਪਿਆਂ ਬੁੰਦਿਆਂ ਦੇ। ਮੁੜ ਹੁਸੜ ਕੇ ਮੋਸਨ ਲਿਖੀਆਂ ਹਨ ਤਾਰੀਰਾਂ ਢੋਲ ਦੇ ਨਾਵੇਂ, ਜੋ ਕੁਝ ਠਹਿਣ ਦੀ ਲਾਸੇ ਰਾਂਦੀਆਂ ਹਨ ਕੁਝ ਧੀਰਾਂ ਢੋਲ ਦੇ ਨਾਵੇਂ, ਤਾਂ ਹੀ ਸੁੱਖਾਂ ਦੀਆਂ ਜੀਂਦਿਆਂ ਲਾ ਛੱਡੀਆਂ ਤਾਰੀਰਾਂ ਢੋਲ ਦੇ ਨਾਵੇਂ, ਤਾਂ ਹੀ ਸੁੱਖਾਂ ਦੀਆਂ ਜੀਂਦਿਆਂ ਲਾ ਛੱਡੀਆਂ ਜਾਗੀਰਾਂ ਢੋਲ ਦੇ ਨਾਵੇਂ, ਜੋ ਪਿੱਛੇ ਮੁਲੁਖ ਨਾ ਲਾਏ ਮੇਰੇ ਹਾਲ ਦੀਆਂ ਤਸਵੀਰਾਂ ਢੋਲ ਦੇ ਨਾਵੇਂ। ਆਖਰੀ ਸ਼ੇਰ ਬਾਈ ਜਾਨ ਕੇ, ਕੁਝ ਅਰਸਾ ਲੱਗ ਸੀ ਸਾਂਘਿਆਂ ਉਠਾਈ ਤਕਲੀਫ਼ ਨੂੰ ਜਾਵਣ ਲੱਗਿਆਂ, ਮੇਰੀ ਬੇਤਰਤੀਬੀ ਜ਼ਿੰਦਗੀ ਨੂੰ ਤਰਤੀਬ ਜਾਵਣ ਲੱਗਿਆਂ, ਇੱਕ ਵਾਰ ਦਾ ਮੁੱਠ ਹੋਇਆ ਹਿਜਰ ਦੀ ਸੱਠ ਦੂਈ ਵਾਰ ਪਚਾਵਣ ਲੱਗਿਆਂ, ਸੌ ਵਾਰ ਸੁਚੇਸਾਂ ਕਹਿੰਦੇ ਮੂੰਹ ਮੁੜ ਢੋਲ ਸਦਾਵਣ ਲੱਗਿਆਂ। ਬਸ
ਮੈਂ ਤਾਬੇਦਾਰ ਸਾਈਂ ਅਲੀ ਭਾਈ ਭਾਈ ਜੁਮਲਾ ਬਾਪ ਕੇ ਕੁਝ ਅਰਸਾ ਲਗ ਸੀ ਸਾਂਘਿਆ ਉਠਾਈ ਤਕਲੀਫ ਨੂੰ ਜਾਵਣ ਲੱਗਿਆ ਮੇਰੀ ਬੇਤਰਤੀਬੀ ਜ਼ਿੰਦਗੀ ਨੂੰ ਤਰਤੀਬ ਜਾਵਣ ਲੱਗਿਆ ਇੱਕ ਵਾਰ ਦਾ ਮੁੱਠ ਹੋਇਆ ਹਜ਼ਾਰ ਦੀ ਸੱਠ ਦੂਈ ਵਾਰ ਪਚਾਵਣ ਲੱਗਿਆ ਸੌ ਵਾਰ ਸੁਚੇਸਾਂ ਕਹੀਂ ਦੇ ਮੂੰਹ ਮੁੜ ਢੋਲ ਸਦਾਵਣ ਲੱਗਿਆ ਇਸ ਜ਼ਿਮਨ ਚ ਕਾਫੀ ਸ਼ੇਰ ਕੇ ਰੱਬੀ ਬਣਿਆ ਜੋੜ ਜ਼ਮਾਨੇ ਤੇ ਇੱਕ ਸੱਜਣ ਗਰੀਬ ਤੇ ਮੇਰਾ ਰੱਬੀ ਬਣੇ ਆਈ ਕੈਸਰ ਭਾਈ ਰੱਬੀ ਬਣੇ ਆਈ ਜੋੜ ਜ਼ਮਾਨੇ ਤੇ ਇੱਕ ਸੱਜਣ ਗਰੀਬ ਤੇ ਮੇਰਾ ਜਿਹਦੀ ਰਹੀ ਤਰਤੀਬ ਨਾ ਸੰਗਤ ਚ ਫੁੱਟਿਆ ਉਸ ਬੇਤਰਤੀਬ ਤੇ ਮੇਰਾ ਉਹ ਵੀ ਸੁਣ ਕੇ ਮਲ ਗਿਆ ਸਾਂਘੇ ਤੂੰ ਕਿੱਸਾ ਬਖਤ ਰਕੀਬ ਤੇ ਮੇਰਾ ਇਹੋ ਮੁਸਨ ਅਸਲ ਪਿਟਾ ਕਰਿਆ ਸਾਰੀ ਉਮਰ ਨਸੀਬ ਤੇ ਮੇਰਾ ਅਸਲਾਮ ਜੀ ਸਾਜਦ ਭਾਈ ਸ਼ਿਰਾਜ਼ ਭਾਈ ਜੁਮਲਾ ਬਾਬ ਕਿ ਕਰ ਰੋਜ਼ ਸੰਬੋਚਾ ਕੱਟ ਆਉਂਦਾ ਹੈ ਇੱਕ ਲਾਪਾ ਜਿਸ ਦੇ ਨਾਂ ਤੇ ਕਰ ਰੋਜ਼ ਸੰਬੋਚਾ ਕੱਟ ਆਉਂਦਾ ਹੈ ਕਰ ਰੋਜ਼ ਸੰਬੋਚਾ ਕੱਟ ਆਉਂਦਾ ਹੈ ਇੱਕ ਲਾਪਾ ਜਿਸ ਦੇ ਨਾਂ ਤੇ ਉਹਦੀ ਆਮਦ ਸੁਣ ਕੇ ਰੱਖ ਛੋੜੇ ਘੜੇ ਸੁੱਕੇ ਹੋਏ ਭਰ ਕੇ ਛਾਂ ਤੇ ਅਲੀ ਭਾਈ ਜਦਾ ਮੋਸਨ ਵੇੜੇ ਮਾਈ ਆਇਆ ਲੱਗੀ ਰੌਣਕ ਜਾਈ ਸੁਨੀਆਂ ਤੇ ਸੱਤੇ ਰੱਛੀਆਂ ਉਦਣ ਸਬੂਤੀਆਂ ਲੱਗੀਆਂ ਤੇ ਪਈਆਂ ਉਦਣ ਦਾ ਰੋਗੜਾ ਹਾਂ ਤੇ ਅਸਲਾਮ ਰਹਿ ਸਾਹਿਬ ਕਮਾਲ ਮੁਹੱਬਤਾਂ।